अहम खबर बठिंडा तो है जिथे पंजाब विच आए दिन प्रदर्शना दा दौर जारी है। उथे एक बार फिर बठिंडा दे विच डॉक्टर दे वल्लों 6वें पे कमीशन नूं लै के पंजाब सरकार दे खिलाफ धरना प्रदर्शन करदे हुए नारेबाजी कीती ते सिविल सर्जन दफ्तर नूं ताला तक चढ़ दिता। डॉक्टरां दा कहना है कि पंजाब दी कैप्टन सरकार उन्हां दीआं जायज़ मंगां मन्नण दी बजाय उन्हां नूं अखों परोखा कर रही है। दरअसल नॉन प्रैक्टिस अलाउंस दे विच कीती गई कटौती दे विरोध दे विच पिछले 40 दिनां तों संघर्ष कर रहे डॉक्टरां ने अपनियां मंगां मंगवाउण दे लई 3 दिनां दी मुकम्मल हड़ताल दा ऐलान कीता है। पंजाब सिविल मेडिकल सर्विसिज एसोसीएशन दे सदे ते सोमवार नूं जिले दे सरकारी डॉक्टरां ने सिविल सर्जन दफ्तर SMO डिप्टी मेडिकल कमिश्नर दे दफ्तर तो इलावा OPD ब्लॉक नूं ताले लगा के सिविल सर्जन दफ्तर दे बाहर धरना लगा के रोस प्रदर्शन कीता। डॉक्टर ने सरकार दे खिलाफ नारेबाजी कीती। इस दौरान डॉक्टर ने ऐलान कीता कि अगले 3 दिनां तक हस्पताल दे विच स्थित सारे सरकारी दफ्तरां दी तालाबंदी रहेगी। इस दे बावजूद जेकर सरकार ने उन्हां दीआं मंगां ते गौर ना कीता तां मजबूरन एमरजेंसी सेवावां भी ठप कीतीआं जाणगीआं। असी OPD बंद भी करी है पर लोगों दी तकलीफां नूं वेखदे हुए ना तो असी एमरजेंसी बंद करी है हले तक ना पोस्टमार्टम बंद करे है ना असी कोई मेडिकल लीगल जिहड़ियां सेवावां असी एमरजेंसी नाल रिलेटड हुंदियां उह दिंदे सीगे उह ना उह बंद करी है। असी बंद करी OPD पर फिर सानूं यह महसूस होया कि लोगों नाल साडी किसे तरह की कोई लड़ाई नहीं है। यह सरकार जो नीतियां बनाउंदी है प्राइवेटाइजेशन करन दीआं निजीकरण दीआं नीतियां बनाउंदी है ये लोग मारू ने इन्हां दा विरोध करन दे लई असीं इह उठ के बाहर आए हाँ। 6वें पे कमीशन दीआं जो सिफारशां ने वह निजीकरण नूं प्रमोट करदीआं ने उहदे विरोध दे विच सरकार दे अगेंस्ट साडा प्रदर्शन चल रहा सी। असीं पैरल OPD करके यूनियन दे फंड चों पैसे इकट्ठे करके लोकां नूं दवाई दित्ती है। लोग इस गल दे गवाह ने असीं दवाई दिंदे रहे हाँ लोकां दीआं तकलीफां नूं घटाउण दी काफ़ी हद तक कोशिश कीती है पर इस दे बावजूद भी सरकार ने सानू किसी भी तरह का कोई ढुकमा जवाब नहीं दिता। नारे लगते रहे आ हफ्ते दे 10 दिनों के करते करते सानू ये 40 दिन हो गया। साड़ी जिहड़ी लास्ट मर्याद सी वह शुक्रवार की सी भी शुक्रवार शाम नू साडा ये मसला हल हो जूगा वो ना होण करके अज असी उन्हां दफ्तरां नू बंद किया है जिथे ये प्राइवेटाइजेशन दीआं पॉलिसियां बनदियां ने जां लागू कीतियां जांदियां ने। यह दफ्तर होंदे ने साडे सिविल सर्जन दफ्तर साडे SMO दफ्तर जिथे एक प्रबंधकी कार्यविहार चलता है पर लोगों नाल जुड़े हाँ लोगों की लड़ाई है साड़ी लड़ाई सांझी है। एमरजेंसी हले भी चलती रखी है पोस्टमार्टम हले भी चलते रखी है। जे सरकार साडा ये 3 दिनों का एजेंडा हैगा जे नहीं मानती फिर असी DHS दफ्तर के उत्ते घेर के असी उत्थे भी तालाबंदी करा नहीं कितने कितने तालाबंदी की है। अज असी सिविल सर्जन दफ्तर जिथे कि सारे जिले का कार्यविहार एडमिनिस्ट्रेटिव हों SMO दफ्तर DMC दफ्तर ये सारे बंद करे है। सर देखो साड़ी काफ़ी लगभग 3 हफ्तों तो साड़ी हड़ताल चल रही है। पिछला हफ्ता असी लोगों दी मजबूरियां देखते हुए असी पैरल OPD भी चलाई जिस विचों असी अपने वल्लों लोगों दवाइयां मुहैया करवाइया। साडे मानयोग सेहत मंत्री जी ने साडे नाल वादा कीता सीगा कि वह शुक्रवार तक इस साडे मसले का हल करनगे पर अज सोमवार तक इस मसले का कोई भी हल नहीं होया। इस करके सानू मजबूरी माफक अज सानू सिविल सर्जन दफ्तर ते SMO दफ्तर स्टेट से साडी स्टेट यूनिट के सद्दे ते बंद करने पए है। असी सर जी बिल्कुल इन्हां नू बिल्कुल बाहरों लॉक लगा दिता गया है ता कि कोई भी सरकारी काम जिहड़ा ना हो सके। अगे किस तरह रहेगा अगे असी सरकार तो उम्मीद करते हाँ कि वह साडियां मंगां सुनेगी उन्हां ते गौर फरमाएगी ते साडियां मंगां नू मन्नेगी। अगर सरकार इदा नहीं करती तो असी आपकी एजीटेशन नू होर स्ट्रोंग करते रहेंगे तो जिस तरह भी साडी स्टेट यूनिट जां साडी डिस्ट्रिक्ट यूनिट फैसला लेगी उस तरह असी अगे वधदे रहांगे। सर साडियां मंगां यही ने कि सानू कुछ पत्ते मिलते सी सरकार ने साडे पत्ते वधाने तां की सी सगों उस पत्तियां ते काटा मारता। सानू NPA 25% मिलता सी सरकार ने वह घटा के 20% करता। सानू 5% रेंट फ्री अकोमोडेशन मिलती सरकार ने वह घटाता। होर कई सारे पत्ते है जो सरकार ने साडे घटा दिते गए ने। इस विच दसन योग यह भी है कि कई सूबियां विच डाक्टरां दी हौसला अफजाई लई उन्हां नू 13वीं तनखाह दिती गई है पत्तियां विच वादा किया गया है पर पंजाब जिसनों कि खुशहाल सूबा मन्या जांदा है उत्थे डाक्टरां दीआं तनखाहां ते अज काटा मार दिता गया है। एमरजेंसी लोगों की लोगों देखते हुए एमरजेंसी सेवावां उस तरह चल रही ने उन्हें कोई नहीं लोगों देखते हुए इस तरह चल दया रह।
ਸਾਬਕਾ ਡੀਜੀਪੀ ਸੁਮੇਧ ਸੈਣੀ ਦੀਆਂ ਮੁਸ਼ਕਿਲਾਂ ਇੱਕ ਵਾਰ ਫਿਰ ਵੱਧ ਸਕਦੀਆਂ ਨੇ। ਸੈਣੀ ਦੇ ਘਰ ਪੁਲਿਸ ਨੇ ਰੇਡ ਮਾਰੀ ਹੈ। ਸੂਤਰਾਂ ਦੀ ਮੰਨੀਏ ਤਾਂ ਪਤਾ ਲੱਗਿਆ ਹੈ ਕਿ ਪੁਲਿਸ ਸੈਣੀ ਦੀ ਗ੍ਰਿਫਤਾਰੀ ਕਰਨ ਲਈ ਆਈ ਹੈ। ਪੰਜਾਬ ਵਿਜੀਲੈਂਸ ਨੇ ਸੈਣੀ ਵਿਰੁੱਧ ਨਵਾਂ ਕੇਸ ਦਰਜ ਕੀਤਾ ਹੈ। ਪੁਲਿਸ ਕਾਫੀ ਸਮਾਂ ਉਸ ਦੇ ਘਰ ਦੇ ਬਾਹਰ ਖੜੀ ਰਹੀ, ਪਰ ਅਜੇ ਸੈਣੀ ਦੇ ਵਕੀਲ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪੰਜਾਬ ਵਿਜੀਲੈਂਸ ਨੇ ਸੈਣੀ ਵਿਰੁੱਧ ਨਵਾਂ ਕੇਸ ਦਰਜ ਕੀਤਾ, ਪਰ ਕੋਈ ਵੀ ਅਧਿਕਾਰੀ ਮੀਡੀਆ ਨਾਲ ਗੱਲ ਕਰਨ ਲਈ ਤਿਆਰ ਨਹੀਂ ਹੈ। ਦੱਸ ਦਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕੋਟਕਪੁਰਾ ਗੋਲੀ ਕਾਂਡ ਦੀ ਜਾਂਚ ਲਈ ਨਵੀਂ ਬਣੀ ਜਾਂਚ ਟੀਮ ਵੀ ਇਸ ਸਾਬਕਾ ਪੁਲਿਸ ਅਧਿਕਾਰੀ ਤੋਂ ਪੁੱਛਗਿੱਛ ਕਰ ਚੁੱਕੀ ਹੈ। ਪੰਜਾਬ ਦੇ ਖੇਡ ਅਤੇ ਯੁਵਕ ਸੇਵਾਵਾਂ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਨੇ ਅੱਜ ਪੰਜਾਬ ਸਿਵਲ ਸਕੱਤਰੇਤ ਇੱਕ ਸਥਿਤ ਆਪਣੇ ਦਫ਼ਤਰ ਵਿਖੇ ਟੋਕੀਓ ਓਲੰਪਿਕਸ ਵਿੱਚ ਡਿਸਕਸ ਥਰੋ ਦੇ ਫਾਈਨਲ ਮੁਕਾਬਲੇ ਦਾ ਸਿੱਧਾ ਪ੍ਰਸਾਰਣ ਵੇਖਦਿਆਂ ਕਮਲਪ੍ਰੀਤ ਕੌਰ ਦੀ ਹੌਸਲਾ ਅਫਜਾਈ ਕੀਤੀ। ਇਸ ਮੌਕੇ ਉਨ੍ਹਾਂ ਨਾਲ ਹੋਰਨਾਂ ਤੋਂ ਇਲਾਵਾ ਮੁੱਖ ਸਕੱਤਰੇਤ ਸ੍ਰੀ ਰਾਜ ਕਮਲ ਚੌਧਰੀ ਅਤੇ ਡਾਇਰੈਕਟਰ ਖੇਡਾਂ ਸ੍ਰੀ DPS ਖਰਬੰਦਾ ਅਤੇ ਸੰਯੁਕਤ ਡਾਇਰੈਕਟਰ ਸਰਦਾਰ ਕਰਤਾਰ ਸਿੰਘ ਮੌਜੂਦ ਰਹੇ। ਕਮਲਪ੍ਰੀਤ ਕੌਰ ਦਾ ਮੁਕਾਬਲਾ ਵੇਖਦਿਆਂ ਰਾਣਾ ਸੋਢੀ ਕਈ ਵਾਰ ਭਾਵੁਕ ਹੋਏ ਅਤੇ ਕਿਹਾ, ਹਾਲਾਂਕਿ ਕਮਲਪ੍ਰੀਤ ਕੌਰ ਫਾਈਨਲ ਵਿੱਚ ਆਪਣਾ ਸਰਬੋਤਮ ਥਰੋ ਸੁੱਟਣ ਤੋਂ ਖੁੰਝ ਗਈ ਸੀ, ਪਰ ਫਿਰ ਵੀ ਉਸਨੇ ਕੁੱਲ 12 ਫਾਈਨਲਿਸਟ ਦੇ ਵਿੱਚੋਂ 6ਵੇਂ ਰੈਂਕ ਨਾਲ ਭਾਰਤ ਦਾ ਸਰਬੋਤਮ ਸਥਾਨ ਹਾਸਲ ਕੀਤਾ ਹੈ। ਉਸਨੇ 6ਵਾਂ ਸਥਾਨ ਹਾਸਲ ਕਰਕੇ ਥਰੋ ਦੇ 3 ਹੋਰ ਮੌਕੇ ਹਾਸਲ ਕੀਤੇ। ਟੋਕੀਓ ਵਿਖੇ ਕਮਲਪ੍ਰੀਤ ਕੌਰ ਦੇ ਫਾਈਨਲ ਮੁਕਾਬਲੇ ਤੋਂ ਪਹਿਲਾਂ ਪਿੰਡ ਕਬਰਵਾਲ ਯਾਨੀ ਕਿ ਮਲੋਟ ਵਿਖੇ ਰਹਿੰਦੇ ਉਸ ਦੇ ਮਾਪਿਆਂ ਨਾਲ ਆਨਲਾਈਨ ਗੱਲਬਾਤ ਕਰਦਿਆਂ ਰਾਣਾ ਸੋਢੀ ਨੇ ਉਹਨਾਂ ਨੂੰ ਇਸ ਇਤਿਹਾਸਿਕ ਪਲ ਲਈ ਸ਼ੁਭਕਾਮਨਾਵਾਂ ਦਿੱਤੀਆਂ ਨੇ। ਉਹਨਾਂ ਕਿਹਾ, ਹਰ ਪੰਜਾਬੀ ਨੂੰ ਮਾਣ ਹੈ ਕਿ ਕਮਲਪ੍ਰੀਤ ਕੌਰ ਨੇ ਪੰਜਾਬ ਅਤੇ ਭਾਰਤ ਦਾ ਨਾਮ ਵਿਸ਼ਵ ਭਰ ਦੇ ਵਿੱਚ ਰੋਸ਼ਨ ਕੀਤਾ ਹੈ। ਇਹ ਤਸਵੀਰਾਂ ਸ਼ਹਿਰ ਦੇ ਪੁਲਤੀ ਘਰ ਚੌਂਕ ਦੀਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਬੱਤੀਆਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਬੰਦ ਪਈਆਂ ਨੇ ਅਤੇ ਲੋਕ ਵੀ ਆਪਣੀ ਮਰਜ਼ੀ ਦੇ ਨਾਲ ਹੀ ਆਵਾਜਾਈ ਕਰ ਰਹੇ ਨੇ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਬੱਤੀਆਂ ਦੇ ਨਾ ਚੱਲਣ ਨਾਲ ਕਿਵੇਂ ਲੋਕ ਬੇਪਰਵਾਹੀ ਨਾਲ ਆ ਜਾ ਰਹੇ ਨੇ। ਪ੍ਰਸ਼ਾਸਨ ਦੀ ਇਹ ਬਹੁਤ ਹੀ ਵੱਡੀ ਅਣਗਹਿਲੀ ਹੈ, ਜਿਸ ਨਾਲ ਅਨੇਕਾਂ ਸੜਕ ਹਾਦਸਿਆਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਜੇਕਰ ਇਸ ਨੂੰ ਜਲਦੀ ਠੀਕ ਨਹੀਂ ਕੀਤਾ ਗਿਆ ਤਾਂ ਸ਼ਹਿਰ ਵਾਸੀਆਂ ਲਈ ਬਹੁਤ ਭਿਆਨਕ ਰੂਪ ਧਾਰਨ ਕਰ ਸਕਦੀ ਹੈ ਇਹ ਸਥਿਤੀ। ਮੌਜੂਦਾ ਸਮੇਂ ਦੇ ਲੋਕ ਅਕਸਰ ਜਲਦਬਾਜ਼ੀ ਵਿੱਚ ਆਪਣੇ ਵਾਹਨਾਂ ਨੂੰ ਤੇਜ਼ ਚਲਾਉਂਦੇ ਨੇ ਅਤੇ ਉੱਥੇ ਹੀ ਲੰਮੇ ਸਮੇਂ ਤੋਂ ਇਹ ਬੰਦ ਬੱਤੀਆਂ ਅਨੇਕਾਂ ਸੜਕ ਹਾਦਸਿਆਂ ਦਾ ਕਾਰਨ ਬਣ ਰਹੀਆਂ ਨੇ। ਜਲੰਧਰ ਦੇ ਨਗਰ ਨਿਗਮ ਦਫ਼ਤਰ ਵਿੱਚ ਅੱਜ ਅਕਾਲੀ ਦਲ ਅਤੇ ਬਸਪਾ ਗੱਠਜੋੜ ਵੱਲੋਂ ਪੰਜਾਬ ਸਰਕਾਰ ਸਮੇਤ ਜਲੰਧਰ ਨਗਰ ਨਿਗਮ ਖਿਲਾਫ਼ ਖੂਬ ਨਾਅਰੇਬਾਜ਼ੀ ਕੀਤੀ ਗਈ। ਇਹ ਲੋਕ ਨਿਗਮ ਤੇ ਸਮਾਰਟ ਸਿਟੀ ਦੇ ਨਾਂ ਤੇ ਫੰਡਾਂ ਦੀ ਗਲਤ ਵਰਤੋਂ ਦਾ ਇਲਜ਼ਾਮ ਲਗਾ ਰਹੇ ਸਨ। ਇਹ ਪ੍ਰਦਰਸ਼ਨ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ ਮੰਨਨ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਉਹਨਾਂ ਦੇ ਨਾਲ ਸਰਬਜੀਤ ਸਿੰਘ ਮੱਕੜ ਅਤੇ ਚੰਦਨ ਗਰੇਵਾਲ ਵੀ ਸ਼ਾਮਲ ਸਨ। ਇਹਨਾਂ ਨੇ ਨਿਗਮ ਦੇ ਜੁਆਇੰਟ ਕਮਿਸ਼ਨਰ ਅਮਿਤ ਸ਼ਰੀਨ ਨੂੰ ਇੱਕ ਮੰਗ ਪੱਤਰ ਦੇ ਕੇ ਫੰਡਾਂ ਦੇ ਇਸਤੇਮਾਲ ਦੀ ਜਾਣਕਾਰੀ ਮੰਗੀ। ਇਸ ਮੌਕੇ ਕੁਲਵੰਤ ਸਿੰਘ ਮੰਨਨ ਨੇ ਕਿਹਾ ਕਿ ਫੰਡਾਂ ਦੇ ਵਿੱਚ ਘਪਲਾ ਹੋਇਆ ਹੈ, ਸਮਾਰਟ ਸਿਟੀ ਦੇ ਨਾਂ ਦਾ ਫੰਡ ਕਿੱਥੇ ਇਸਤੇਮਾਲ ਹੋਇਆ ਹੈ ਇਸ ਦੀ ਜਾਣਕਾਰੀ ਦਿੱਤੀ ਜਾਵੇ। ਉਹਨਾਂ ਕਿਹਾ ਕਿ ਸੜਕਾਂ ਟੁੱਟੀਆਂ ਹੋਈਆਂ ਨੇ ਅਤੇ ਜੋ ਸੜਕਾਂ ਬਣਦੀਆਂ ਨੇ ਉਹ ਵੀ 2 ਮਹੀਨਿਆਂ ਦੇ ਵਿੱਚ ਟੁੱਟ ਗਈਆਂ ਨੇ। ਸੀਵਰੇਜ ਸਣੇ ਸਫਾਈ ਦਾ ਵੀ ਬੇਹੱਦ ਮਾੜਾ ਹਾਲ ਹੈ। ਜੁਆਇੰਟ ਕਮਿਸ਼ਨਰ ਅਮਿਤ ਸ਼੍ਰੀ ਨੇ ਕਿਹਾ ਕਿ ਸਮਾਰਟ ਸਿਟੀ ਦੇ ਕੰਮ CEO ਸਮਾਰਟ ਸਿਟੀ ਦੇ ਕੋਲ ਹੈ, ਪਰ ਅਸੀਂ ਇਹਨਾਂ ਦਾ ਮੰਗ ਪੱਤਰ ਦੇ ਕੇ ਇਹਨਾਂ ਦੀ ਗੱਲ ਉਹਨਾਂ ਦੇ ਅੱਗੇ ਰੱਖਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਪਣੇ ਮਨਨ ਸਾਹਿਬ ਅਤੇ ਉਹਨਾਂ ਦੇ ਨਾਲ ਸਾਰੇ ਵਰਕਰ ਆਏ ਨੇ ਮੱਕੜ ਸਾਹਿਬ, ਅਤੇ ਉਹਨਾਂ ਨੇ ਮੈਮੋਰੈਂਡਮ ਦਿੱਤਾ ਹੈ। ਇੱਕ ਤਾਂ ਸਮਾਰਟ ਸਿਟੀ ਦੇ ਰਿਲੇਟਡ ਕਾਫੀ ਪ੍ਰੋਬਲਮਸ ਨੇ, ਉਸ ਬਾਰੇ ਦਿੱਤਾ। ਮੈਂ ਜਿਹੜਾ CEO ਸਮਾਰਟ ਸਿਟੀ ਨੇ ਉਹਨਾਂ ਨੂੰ ਸਾਰਾ ਕਨਵੇ ਕਰਦਾਂਗਾ ਕਿ ਸਮਾਰਟ ਸਿਟੀ ਜੋ ਪ੍ਰੋਬਲਮਸ ਨੇ ਉਹ ਜਲਦੀ ਰਿਜ਼ੋਲਵ ਕਰਨ। ਕਾਰਪੋਰੇਸ਼ਨ ਦੇ ਨਾਲ ਉਹਨਾਂ ਨੇ ਕੁਝ ਕੰਪਲੇਂਟਸ ਦਿੱਤੀਆਂ ਨੇ, ਜੇ ਕਿ ਗ੍ਰੀਵੈਂਸੀਜ਼ ਹੈ ਵਾਰਡ ਦੇ ਵਿੱਚ, ਸਫਾਈ ਦਾ ਪ੍ਰਬੰਧ ਠੀਕ ਨਹੀਂ, ਜਾਂ ਸੀਵਰੇਜ ਦੀ ਪ੍ਰੋਬਲਮ ਹੈ, ਉਹਨੂੰ ਜਲਦ ਤੋਂ ਜਲਦ ਅਸੀਂ ਗਰਾਊਂਡ 'ਤੇ ਜਾ ਕੇ ਹੱਲ ਕਰਾਂਗੇ, ਔਰ ਜੋ ਵੀ ਇਹਨਾਂ ਦੀਆਂ ਦਿੱਕਤਾਂ ਜਲਦੀ ਤੋਂ ਜਲਦੀ ਕੂੜੇ ਦਾ ਹੱਲ ਕਰਾਂਗੇ, ਸੀਵਰੇਜ ਦਾ ਹੱਲ ਕਰਾਂਗੇ, ਔਰ ਮੌਨਸੂਨ ਦੇ ਵਿੱਚ ਕਿਸੇ ਨੂੰ ਇਹ ਪਰੇਸ਼ਾਨੀ ਨਾ ਆਏ। ਮੈਂ ਪੂਰੀ ਟੀਮ ਲੈ ਕੇ ਜਾ ਕੇ ਅਤੇ ਪੂਰਾ ਮੌਕੇ 'ਤੇ ਦੇਖ ਕੇ ਉਹਨੂੰ ਰਿਜ਼ੋਲਵ ਕਰਾਂਗੇ ਜਲਦ ਤੋਂ ਜਲਦ ਕਰਾਂਗੇ। ਤੁਹਾਡੇ ਵੱਲੋਂ ਸ਼ਹਿਰ ਦਾ ਸਰਵੇ ਕੀਤਾ ਜਾਏਗਾ, ਮਹੱਲਾ ਸਰਵੇ ਕੀਤਾ ਜਾਏਗਾ, ਹਾਂਜੀ ਹਾਂਜੀ, ਆਪ ਅਸੀਂ ਜਾ ਕੇ ਮੇਰੇ SC ਨਾਲ ਦੋਨੋਂ ਜਾਣਗੇ BNR ਅਤੇ ਆਪਣਾ ਸੀਵਰੇਜ ਦੇ, ਜਿੱਥੇ ਜੋ ਵੀ ਮੁਰੰਮਤ ਦੀ ਲੋੜ ਹੈ, ਜਿੱਥੇ ਸਫਾਈ ਦੀ ਲੋੜ ਹੈ, ਜਿੱਥੇ ਸੀਵਰੇਜ ਦੀ ਲੋੜ ਹੈ, ਉਹ ਪਾਈਪਾਂ ਠੀਕ ਨਹੀਂ, ਉਹਦੀ ਕਾਰਵਾਈ ਅਸੀਂ ਜਲਦ ਤੋਂ ਜਲਦ ਕਰਾਂਗੇ। ਕੋਈ ਦਿੱਕਤ ਇਹਨਾਂ ਨੂੰ ਨਹੀਂ ਆਉਂਦਾਂਗੇ, ਅਕਾਲੀ ਦਲ ਨੂੰ ਜਾਂ ਕਿਸੇ ਵੀ ਜਨਤਾ ਨੂੰ, ਸਾਡੀ ਕਿਸੇ ਵੀ ਜਨਤਾ ਨੂੰ ਕਿਤੇ ਵੀ ਵਾਰਡ 'ਚ ਪ੍ਰੋਬਲਮ। ਸਰ, ਬੁਨਿਆਦੀ ਸਹੂਲਤਾਂ ਨੇ, ਇਹ ਤਾਂ ਹਰ ਸਰਕਾਰ ਨੇ ਦਿੱਤੀ ਹੈ, ਪਰ ਆਪਾਂ ਬੁਨਿਆਦੀ ਸਹੂਲਤਾਂ ਦੇ ਜੈ ਹਿੰਦ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਿੰਡ ਗਿੱਦੜਪਾਹਾ ਵਿਖੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਉਹ ਇੱਕ ਉਦਘਾਟਨੀ ਸਮਾਰੋਹ ਤੇ ਪਹੁੰਚੇ ਸਨ। ਦੱਸਿਆ ਕਿ ਪਿੰਡ ਗਿੱਦੜਪਾਹਾ ਵਿਖੇ ਛੱਪੜ ਦੇ ਸੁੰਦਰੀਕਰਨ ਦਾ ਉਦਘਾਟਨ ਕਰਨ ਪਹੁੰਚੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਪੁਲਿਸ ਨੇ ਕਿਸਾਨਾਂ ਨੂੰ ਉਦਘਾਟਨ ਸਥਾਨ ਤੋਂ ਕਰੀਬ 150 ਮੀਟਰ ਦੂਰੀ ਤੇ ਰੋਕੀ ਰੱਖਿਆ। ਕਿਸਾਨਾਂ ਨੇ ਵਿਰੋਧ ਵਿੱਚ ਲਗਾਤਾਰ ਨਾਅਰੇਬਾਜ਼ੀ ਜਾਰੀ ਰੱਖੀ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਜਿੰਨਾ ਸਮਾਂ ਦਿੱਲੀ ਮੋਰਚਾ ਚੱਲ ਰਿਹਾ ਹੈ, ਪਿੰਡਾਂ ਦੇ ਵਿੱਚ ਕਿਸੇ ਵੀ ਸਿਆਸੀ ਆਗੂ ਨੂੰ ਨਹੀਂ ਵੜਨ ਦਿੱਤਾ ਜਾਏਗਾ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਸ ਸੰਬੰਧੀ ਬਿਆਨ ਵੀ ਜਾਰੀ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਦੇ ਜਿਹੜੇ ਕੰਮ ਨੇ ਕਰਨ ਵਾਲੇ ਉਹਨਾਂ ਨੂੰ ਰੋਕਿਆ ਜਾ ਰਿਹਾ। ਬਾਰ ਬਾਰ ਕਿੰਨਾ ਮਾਹੌਲ ਖਰਾਬ ਹੋ ਰਿਹਾ, ਨਸ਼ੇ ਦਾ ਕਿੰਨਾ ਦੌਰ ਚੱਲ ਰਿਹਾ, ਚੋਰੀਆਂ ਕਿੰਨੀਆਂ ਹੋ ਰਹੀਆਂ, ਉਧਰਲੇ ਪਾਸੇ ਪੁਲਿਸ ਦਾ ਧਿਆਨ ਕੱਟ ਕੇ ਇਧਰਲੇ ਪਾਸੇ ਲਾਉਂਦੇ, ਪਹਿਲੀ ਗੱਲ ਤਾਂ। ਦੂਜੀ ਗੱਲ ਵੀ, ਕਰਨ ਕੀ ਹੁੰਦੇ ਆ, ਕਰਨਾ ਪਾਰਕ ਦਾ ਉਦਘਾਟਨਾ, ਇੱਥੇ ਕੋਈ ਸਿੱਖਿਆ ਅਦਾਰਾ ਖੋਲ੍ਹਣਾ, ਕੋਈ ਹਸਪਤਾਲ ਖੋਲ੍ਹਣਾ, ਇਹੋ ਜਿਹੇ ਕੰਮਾਂ ਦੀ ਖਾਤਰ ਹੁਣ ਕੀ ਲੋਕਾਂ ਨੂੰ ਸਹੂਲਤ ਪਾਰਕ ਦੀ? ਪਿੰਡਾਂ ਦੇ ਵਿੱਚ ਪਾਰਕ ਇੱਕ ਹੈਗਾ, ਵਿਚਾਰੇ ਦੋ ਬਣ ਗਏ ਪਿੰਡ ਦੇ ਵਿੱਚ, ਇੰਨੇ ਬਹੁਤ ਨੇ। ਜਗ੍ਹਾ ਜਗ੍ਹਾ ਪਾਰਕ ਪਾਰਕ ਬਣਾਉਂਦਾ, ਇਹਨਾਂ ਦਾ ਕੋਈ ਮਤਲਬ 3-4 ਕਰੋੜ ਦਾ ਬਜਟ ਹੋਏਗਾ, ਸਾਰੇ ਇਹਨਾਂ ਨੇ ਪੈਸੇ ਖਾਣੇ ਆ, ਸਿਰਫ ਪੈਸੇ ਖਾਣ ਦੀ ਖਾਤਰ ਆਉਂਦੇ ਆ, ਹੁਣ ਇਹਨਾਂ ਦਾ ਕੋਈ ਵਿਕਾਸ ਨਾਲ ਸੰਬੰਧ ਨਹੀਂ। ਗਿੱਦੜਵਾਲ ਦੀਆਂ ਗਲੀਆਂ ਵੇਖ ਲਓ, 12 ਸਾਲਾਂ ਤੋਂ ਗਲੀਆਂ ਦਾ ਬੁਰਾ ਹਾਲ, ਹਜੇ ਤੱਕ ਵੀ ਗੰਦ ਵੱਜਿਆ ਪਿਆ ਗਲੀਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਆ ਪਿਓਰੀ ਰੋਡ ਵਾਲੀ ਗਲੀ। ਇਹਨਾਂ ਨੂੰ ਪੈਸਿਆਂ ਤੱਕ ਮਤਲਬ ਹੈ ਜੀ। ਵਾਰ ਵਾਰ ਇਹਨਾਂ ਨੂੰ ਬੇਨਤੀ ਕੀਤੀ, ਸਾਡੀ ਐਨਰਜੀ ਤੁਸੀਂ ਇਹ ਤਾਂ ਨਾ ਵੇਸਟ ਕਰੋ, ਸਾਡਾ ਧਿਆਨ ਅੰਦੋਲਨ ਕੰਨੀ ਰਹਿਣ ਦਿਓ, ਪਰ ਨਹੀਂ ਹਟਦੇ, ਕਿਉਂਕਿ ਅਸਲ ਦੇ ਵਿੱਚ ਇਹ ਲੋਕ ਦੇਸ਼ ਵਿਰੋਧੀ ਨੇ, ਆਪਦੇ ਆਪ ਨੂੰ ਦੇਸ਼ ਸੇਵਕ ਕਹਿੰਦੇ, ਦੇਸ਼ ਵਿਰੋਧੀ ਹੁੰਦੇ ਨੇ, ਆਪਦੀ ਐਨਰਜੀ ਸਾਰੀ ਲੋਕਾਂ ਦੀ ਵੇਸਟ ਕਰਕੇ ਆਪਦੇ ਅੰਦੋਲਨ ਨੂੰ ਵੀ ਨਾਲ ਦੀਆਂ ਤਾਰੋਂ ਪੀੜ ਕਰਨਾ ਚਾਹੁੰਦੇ ਕਿ ਲੋਕ ਦਾ ਧਿਆਨ ਜਿਹੜਾ ਵੰਡਿਆ ਜਾਵੇ, ਜਿਹੜਾ ਅੰਦੋਲਨ ਖਤਮ। ਅਸੀਂ ਤਾਂ ਜੀ ਇੱਥੇ ਦੇਖੋ ਰਾਜਾ ਵੜਿੰਗ ਆ ਰਿਹਾ ਹੈਗਾ, ਉਹਦਾ ਵਿਰੋਧ ਕਰਨ ਪਹੁੰਚੇ ਹਾਂ ਕਿ ਇਹਨਾਂ ਨੂੰ ਸਾਡੇ 52 ਪਿੰਡਾਂ ਨੇ ਮੰਨ ਕੇ ਚੱਲੋ ਇੱਥੇ ਇਹਨਾਂ ਨੂੰ ਵਿਧਾਨਕਾਰ ਚੁਣ ਕੇ ਭੇਜਿਆ, ਤੇ ਅੱਜ ਤੱਕ ਇਹਨਾਂ ਨੇ ਸਾਡੇ ਹਿੱਤਾਂ ਖਾਤਰ ਉੱਥੇ ਕੀ ਆਵਾਜ਼ ਉਠਾਈ ਹੈਗੀ? ਕੁਛ ਨਹੀਂ ਇਹਨਾਂ ਨੇ ਸਾਡੀ ਖਾਤਰ ਕੀਤਾ ਗਾ। ਜਦੋਂ ਅਸੀਂ ਇੱਥੇ ਜਿੰਨੀਆਂ ਇਹ ਹਲਕੇ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਐਕਟਿਵ ਹੈ, ਸਾਰੀਆਂ ਨੇ ਅਸੀਂ ਇੱਕ ਇਕੱਠੇ ਹੋ ਕੇ ਸਾਂਝੀ ਮੀਟਿੰਗ ਕਰਕੇ ਅਸੀਂ ਇਹ ਮਤਾ ਪਾ ਲਿਆ ਕਿ ਅਸੀਂ ਕਿਸੇ ਵੀ ਇਹ ਹਲਕੇ ਦੇ ਕਿਸੇ ਪਿੰਡ 'ਚ ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਨਹੀਂ ਆਉਣ ਦੇਵਾਂਗੇ। ਤਾਂ ਇਹ ਕਿਉਂ ਆ ਰਹੇ ਹੈਗੇ? ਜਿੰਨਾ ਚਿਰ ਸਾਡਾ ਦਿੱਲੀ ਬਾਰਡਰਾਂ 'ਤੇ ਸੰਘਰਸ਼ ਚੱਲ ਰਿਹਾ, ਇਹ ਇੱਥੇ ਆਉਣ ਦੀ ਬਜਾਏ ਆਪਦੀ ਇਹੀ ਐਨਰਜੀ ਉੱਥੇ ਲਾਉਣ, ਨਾ ਬਾਰਡਰਾਂ 'ਤੇ ਜਾ ਕੇ ਸਾਡੇ ਬਰਾਬਰ ਲੜਨ, ਜਾਂ ਇੱਕ ਜੋ MLA ਦੀ ਵੈਲਿਊ ਹੁੰਦੀ ਆ ਉਹਦੇ ਮੁਤਾਬਕ ਸਰਕਾਰ 'ਤੇ ਦਬਾਅ ਬਣਾਉਣ, ਮੋਦੀ 'ਤੇ ਦਬਾਅ ਬਣਾਉਣ। ਇਹ ਜਿੰਨੇ ਵਿਧਾਨਕਾਰ ਬੈਠੇ ਹੈਗੇ ਪੰਜਾਬ 'ਚ, ਇਕੱਲਾ ਇਹ ਕੀ? ਇਸ ਲਈ ਵਿਰੋਧ ਕਰ ਰਹੇ ਹਾਂ ਜੀ। ਅਸੀਂ 52 ਪਿੰਡਾਂ 'ਚ ਸਾਰੀਆਂ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ ਜੀ। ਜਿੰਨਾ ਚਿਰ ਸਾਡੇ ਕਾਲੇ ਬਿੱਲ ਰੱਦ ਨਹੀਂ ਹੁੰਦੇ ਉਨਾ ਚਿਰ ਵਿਰੋਧ ਕਰਾਂਗੇ ਜੀ। ਅਤੇ ਇਹ ਜੇ ਇਹਨਾਂ ਨੇ ਪ੍ਰਚਾਰ ਕਰਨਾ ਉਹਦਾ ਮੋਬਾਈਲ 'ਤੇ ਕਰੀ ਜਾਣ, ਸੋਸ਼ਲ ਮੀਡੀਆ 'ਤੇ ਕਰੀ ਜਾਣ, ਬੈਠੇ ਆਪਦੇ ਕਮਰਿਆਂ 'ਚ ਕਰੀ ਜਾਣ ਉਨਾ ਚਿਰ। ਇਹੀ ਤਿੰਨਾਂ ਪਾਰਟੀਆਂ ਨੂੰ ਇਹੀ ਸਾਡੀ ਬੇਨਤੀ ਹੈ ਵੀ ਆਪਦਾ ਘਰੇ ਬਹਿ ਕੇ ਮਾਹੌਲ ਗੱਲਬਾਤ ਕਰੋ, ਇੱਥੇ ਮਾਹੌਲ ਨਾ ਖਰਾਬ ਕਰੋ ਜੀ। ਤਿੰਨੇ ਪਾਰਟੀਆਂ ਆ ਗਈਆਂ ਪਿੰਡਾਂ 'ਚ, ਸਾਡੇ ਕਿਸਾਨ ਨੂੰ ਤਾਰੋਬੀਰ ਕਰਨਾ ਚਾਹੁੰਦੀਆਂ ਜੀ। ਕੋਈ ਆਮ ਕਿੰਨੀ ਤੁਰਪੂ, ਕੋਈ ਅਕਾਲੀ ਕਿੰਨੀ ਤੁਰਪੂ, ਕੋਈ ਕਾਂਗਰਸ ਕਿੰਨੀ ਤੁਰਪੂ, ਸਾਨੂੰ ਭਰਾ ਨਾਲ ਲੜਾ ਕੇ ਮਾਰਨਗੇ ਜੀ। ਇਹਨਾਂ ਅੱਗੇ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਵੀ ਇਹ ਰੁਕ ਜਾਣ ਉਨਾ ਚਿਰ ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ। ਸਾਡੇ ਕਿਸਾਨ 8 ਮਹੀਨਿਆਂ ਤੋਂ ਉੱਥੇ ਦਿੱਲੀ ਦੀਆਂ ਬਰੂਹਾਂ 'ਤੇ ਬੈਠਾ ਜੀ। ਸਾਡਾ 500 ਕਿਸਾਨ ਉੱਥੇ ਦਿੱਲੀ ਦੀਆਂ ਬਰੂਹਾਂ 'ਤੇ ਸ਼ਹੀਦ ਹੋ ਗਿਆ ਜੀ। ਅਤੇ ਤੋਮਰ ਨੂੰ ਪੁੱਛਿਆ ਗਿਆ ਵੀ ਇੰਨੇ ਕਿਸਾਨ ਸ਼ਹੀਦ ਹੋ ਗਏ, ਤੋਮਰਾਂ ਦਾ ਮੈਨੂੰ ਤਾਂ ਪਤਾ ਹੀ ਨਹੀਂ ਕਿੰਨੇ ਕਿਸਾਨ ਸ਼ਹੀਦ ਹੋ ਗਏ, ਇਹਨਾਂ ਨੂੰ ਤਾਂ ਅੰਕੜਿਆਂ ਦਾ ਹੀ ਨਹੀਂ ਪਤਾ ਜੀ ਕਿੰਨੇ ਸ਼ਹੀਦ ਹੋ ਗਏ ਕਿੰਨੇ ਨਹੀਂ ਜੀ। ਉਧਰ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਉਹ ਅੱਜ ਪਿੰਡਾਂ ਦੇ ਵਿਕਾਸ ਦੇ ਕਾਰਜਾਂ ਦੇ ਉਦਘਾਟਨ ਸਮਾਗਮ ਦੇ ਵਿੱਚ ਸ਼ਿਰਕਤ ਲਈ ਆਏ ਸਨ। ਇਹ ਸਾਰੇ ਵਿਕਾਸ ਵੀ ਪਿੰਡਾਂ ਤੇ ਕਿਸਾਨਾਂ ਦੇ ਨਾਲ ਸੰਬੰਧਿਤ ਨੇ। ਉਹ ਪਹਿਲੇ ਦਿਨ ਤੋਂ ਕਿਸਾਨੀ ਸੰਘਰਸ਼ ਦੇ ਵਿੱਚ ਨਾਲ ਨੇ ਅਤੇ ਭਵਿੱਖ ਵਿੱਚ ਵੀ ਜਿੱਥੇ ਕਿਸਾਨ ਜਥੇਬੰਦੀਆਂ ਹੁਕਮ ਕਰਨਗੀਆਂ ਉਹ ਪੂਰਾ ਸਾਥ ਦੇਣਗੇ। ਸੁਖਬੀਰ ਬਾਦਲ ਕਹਿੰਦਾ ਮੈਂ ਦਲਿਤਾਂ ਨੂੰ ਡਿਪਟੀ ਮੁੱਖ ਮੰਤਰੀ ਬਣਾਊਂਗਾ ਤੇ ਮੈਂ ਹਿੰਦੂ ਮਹਾਜਨ ਨੂੰ ਡਿਪਟੀ ਮੁੱਖ ਮੰਤਰੀ ਬਣਾਊਂਗਾ। ਓਏ ਮਾਂ ਦਿਆ ਪੁੱਤਾ, ਤੂੰ ਹੁਣ ਤਾਂ ਬਣਨਾ ਹੀ ਨਹੀਂ, ਜਦੋਂ ਤੂੰ ਸੀਗਾ 10 ਸਾਲ ਉਦੋਂ ਤਾਂ ਤੂੰ ਬਣ ਨਹੀਂ ਦਿੱਤਾ, ਉਦੋਂ ਤਾਂ ਆਪ ਬਣਿਆ ਬਾਪੂ ਮੁੱਖ ਮੰਤਰੀ, ਆਪ ਸਾਲਾ 13 ਮੰਤਰੀ, ਭੜੋਈਆ 13 ਮੰਤਰੀ, ਤੇ ਉਦੋਂ ਨਾ ਕਿਸੇ SC ਦੀ ਯਾਦ ਆਈ ਤੇ ਨਾ ਕਿਸੇ ਹਿੰਦੂ ਦੀ ਯਾਦ ਆਈ। ਹੁਣ ਤਾਂ ਸਰਕਾਰ ਹੀ ਨਹੀਂ ਆਉਣੀ, ਹੁਣ ਤਾਂ ਤੂੰ ਕਹੇਗਾ ਕੱਲ ਨੂੰ ਕਿਸੇ ਨੂੰ ਕਹੇਗਾ ਬਾਬੇ ਰਾਮਦੇਵ ਨੂੰ ਮੈਂ ਬਣਾਊਂਗਾ। ਹੌਲੀ ਹੌਲੀ ਇਹ 18 ਡਿਪਟੀ ਮੁੱਖ ਮੰਤਰੀ ਬਣਾਊਗਾ। ਬਸਪਾ ਨਾਲ ਸਮਝੌਤਾ ਕੀਤਾ, ਉਸੇ ਬਸਪਾ ਨੂੰ ਇਹ ਗਾਲਾਂ ਕੱਢਦਾ ਸੀ, ਅੱਜ ਉਹਨਾਂ ਨਾਲ ਸਮਝੌਤਾ ਕੀਤਾ। ਸੋ ਮੇਰੇ ਸਤਿਕਾਰਯੋਗ ਭਰਾਓ, ਇਹ ਸਰਾਸਰ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਸੋ ਹੁਣ ਤਖਤੀਆਂ ਫੜ ਕੇ ਖੜੇ ਹੁੰਦੇ ਆ ਉੱਥੇ ਕਿਸਾਨੀ ਅੰਦੋਲਨ 'ਚ,